ਸ਼ਲੋਕ ਉਰ ਧਾਰੈ ਜੋ ਅੰਤਰ ਨਾਮ ਸਰਬ ਮੈਂ ਵੇਖੈ ਭਗਵਾਨ ਨਿਮਖ ਨਿਮਖ ਠਾਕਰ ਨਮਸਕਾਰੈ ਨਾਨਕ ਉਹ ਅਪਰਸ ਸਗਲ ਨਿਸਤਾਰੈ ਅਸ਼ਟਪਦੀ ਮਿਥਿਆ ਨਾਹੀ ਰਸਨਾ ਪਰਸ ਮਨ ਮੈਂ ਪ੍ਰੀਤ ਨਿਰੰਜਨ ਦਰਸ ਪਰਤਰੈ ਰੂਪ ਨ ਵੇਖੈ ਨੇਤਰ ਸਾਧਕੀ ਟੈਲ ਸੰਗ ਸੰਤ ਸੰਗ ਹੇਦ ਕਾਰਨਾ ਸੁਨੇ ਕਾਹੂ ਕਿ ਨਿੰਦ ਸਭ ਤੇ ਜਾਣੈ ਆਪਸ ਕੋ ਬੰਦਾ ਗੁਰ ਪ੍ਰਸਾਦ ਵਿਖਿਆ ਬਰਹਰੈ ਮਨ ਕੀ ਬਾਸਨਾ ਮਨ ਤੇ ਡਰੈ ਇੰਦਰੀ ਜਤ ਪੰਜ ਦੋਖ ਤੇ ਰਹਿਤ ਨਾਨਕ ਕੋਟ ਮਦੇ ਕੋ ਐਸਾ ਬਰਸ ਬੈਸਨੋ ਸੋ ਜਿਸ ਉਪਰ ਸੋ ਬਰਸਨ ਬਿਸਰਨ ਕੀ ਮਾਇਆ ਤੇ ਹੋਏ ਭੈਨ ਕਰਮ ਕਰਤ ਹੋਵੇ ਨਹ ਕਰਮ ਜਿਸ ਬੈਸਨੋ ਕਰਨੈ ਮਲ ਧਰਮ ਗਾਉ ਭਲ ਕੀ ਇਛਾ ਨੇ ਬਾਸਾ ਕੇਵਲ ਭਗਤ ਕੀਰਤਨ ਸੰਗ ਰਾਚੈ ਮਨ ਤਨ ਅੰਤਰ ਸਮਰਨ ਗੋਪਾਲ ਸਭ ਉਪਰ ਹੋਵਤ ਕਿਰਪਾਲ ਆਵਦਰ ਲੈ ਬਰੇ ਨਾਮ ਜਪავੈ ਨਾਨਕ ਹੋਵੈ ਇਸਨੋ ਪਰਮਗਤ ਪਾਵੈ ਭਗਤੀ ਭਗਵੰਤ ਭਗਤ ਕਾ ਰੰਗ ਸਗਲ ਦਿਆਗੈ ਦੋਸ਼ ਕਾ ਸੰਗ ਮਨ ਤੇ ਬਿਨਸੈ ਸਗਲਾ ਭਰਮ ਕਰ ਪੂਜੈ ਸਗਲ ਬਾਰ ਬ੍ਰਹਮ ਸਾਦ ਸੰਗ ਪਾਪਾ ਮਲਕੋ ਵੈ ਤਿਸ ਭਗਉਤੀ ਕੀਮਤ ਉਤਮ ਹੋਵੇ ਭਗਵੰਤ ਕੀ ਡਾਇਲ ਕਰੈ ਨਤਨੀਦ ਮਨ ਤਨ ਯਰ ਪੈ ਵਸਨ ਬਰੀਤ ਹਰ ਕੇ ਚਨ ਹਿਰਦੈ ਬਸਾਵੇ ਨਾਨਕ ਸਭ ਗਉਤੀ ਭਗਵੰਤ ਕੋ ਪਾਵੈ ਸੋ ਪੰਡਤ ਜੋ ਮਨ ਪ੍ਰਬੋਧੈ RAM ਨਾਮ ਆਤਮੈ ਸੋਦੈ RAM ਨਾਮ ਸਾਰ ਰਸ ਪੀਵੇ ਉਸ ਪੰਡਤ ਕੈ ਉਪਦੇਸ਼ ਜਗ ਜੀਵੇ ਹਰ ਕੀ ਕਦਾ ਹਿਰਦੈ ਬਸਾਵੇ ਸੋ ਪੰਡਤ ਫਿਰ ਜੋ ਨਾ ਆਵੇ ਵੇਦ ਪ੍ਰਾਨ ਸਿਮਰਤ ਬੂਝੈ ਮੂਲ ਸੁਖ ਮੈਂ ਜਾਣੈ ਸੂਲ ਜੋ ਵਰਨਾ ਕੋ ਦੇ ਅਪਦੇਸ਼ ਨਾਨਕ ਉਸ ਪੰਡਤ ਕੋ ਸਦਾ ਦੇਸ ਬੀਜ ਮੰਤਰ ਸਰਬ ਕੋ ਗਿਆਨ ਜੋ ਵਰਨਾ ਮੈਂ ਜਪੈ ਕੋ ਨਾਮ ਜੋ ਜੋ ਜਪੈ ਤਿਸ ਕੀ ਗਤ ਹੋਏ ਸਾਧ ਸੰਗਿ ਬਾਪਾ ਸਾਧ ਸੰਗ ਪਾਵੇ ਜਨ ਕੋਏ ਕਰ ਕਿਰਪਾ ਜੀ ਅੰਤਰ ਉਰ ਧਾਰੈ ਬਸ ਪ੍ਰੇਤ ਮੁਗਦ ਪਾਤਰ ਕੋ ਉਤਾਰੈ ਸਰਬ ਰੋਗ ਕਾ ਉਖਦ ਨਾਮ ਕਲਿਆਣ ਰੂਪ ਮੰਗਲ ਗੁਣ ਗਾਮ ਕਾਹੂ ਜੋਗਤ ਕਿਤੇ ਨਾ ਪਾਈਏ ਧਰਮ ਨਾਨਕ ਦਿਸ ਮਿਲੈ ਜਿਸ ਲਿਖਿਆ ਧੁਰ ਕਰਮ ਜਿਸ ਕਾ ਮਨ ਪਾਰ ਬ੍ਰਹਮ ਕਾ ਨਿਵਾਸ ਦਿਸ ਕਾ ਨਾਮ ਸਤਿਰਾਮਦਾਸ ਅੰਤਰਰਾਸ਼ਟਰ ਤਿਸ ਨਦਰੀ ਆਇਆ ਦਾਸ ਸੰਤਨ ਪਾਇ ਤਿਨ ਪਾਇਆ ਸਦਾ ਨਿਕਟ ਨਿਕਟ ਕਾ ਹਰ ਜਾਨ ਸੋ ਦਾਸ ਦਰਗਹ ਪ੍ਰਵਾਨ ਆਪਣੇ ਦਾਸ ਕੋ ਆਪ ਕਿਰਪਾ ਕਰੇ ਤਿਸ ਦਾਸ ਕੋ ਸਭ ਸੋ ਜੀਵ ਰੈ ਸਗਲ ਸੰਗਾਤਮ ਦਾਸ ਐਸੀ ਯੋਗਦਾਨ ਨਾਨਕ ਦਾਸ ਪ੍ਰਭ ਕੀ ਆਗਿਆ ਤਮ ਤਾਵੇ ਜੀਵਨ ਮੁਕਤ ਸੋਖ ਹਾਵੇ ਤੈਸਾ ਹਰਕ ਤੈਸਾ ਉਸੋਖ ਸਦਾ ਨੰਦ ਤੈ ਹੈ ਨਹੀਂ ਵਿਯੋਗ ਤੈਸਾ ਸਵਨ ਤੈਸੀ ਸੁਮਾਟੀ ਤੈਸਾ ਅੰਮ੍ਰਿਤ ਤੈਸੀ ਬਿਖਖਾਟੀ ਤੈਸਾ ਮਾਨ ਤੈਸਾ ਮਾਣ ਤੈਸਾ ਰਾਜ ਰੰਗ ਤੈਸਾ ਤੈਸਾ ਰੰਗ ਤੈਸਾ ਰਾਜਾਣ ਜੋ ਵਰਤਾਏ ਸਾਈ ਜੁਗਤ ਨਾਨਕ ਉਹ ਬੁਰਖ ਕਈਏ ਜੀਵਨ ਮੁਕਤ ਬਾਰ ਬ੍ਰਹਮ ਕੇ ਸਗਲੇ ਠਾਓ ਜਿਤ ਜਿਤ ਘਰ ਰਖੈ ਤੈਸਾ ਤਿਨ ਨਾਓ ਆਪੇ ਕਰਨ ਕਰਾਵਣ ਜੋਗ ਬ੍ਰਹ ਭਾਵੈ ਸੋਈ ਫਨ ਹੋਗੈ ਸਰਿਓ ਆਪ ਹੋਏ ਅਨੰਤ ਰੰਗ ਲਖੇ ਨ ਜਾਏ ਪਾਰ ਬ੍ਰਹਮ ਕੇ ਰੰਗ ਜੈਸੀ ਮਤ ਦੇ ਰੈ ਸਬਰ ਗਾਸ ਪਾਰ ਬ੍ਰਹਮ ਕਰਤਾ ਵਿਨਾਸ਼ ਸਦਾ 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 ਦਿਆਲ ਸਿਮਰ ਸਿਮਰ ਨਾਨਕ ਭਏ ਨਿਹਾਲ